ਮਾਨੇ ਰਾਹੀਮ ਜੀ, ਸੁਬਹਾ ਸੁਬਹਾ ਦਾ ਟਾਈਮ ਹੈ, ਨਾਸ਼ਤਾ ਨੁਸ਼ਤਾ ਅਸੀਂ ਕਰ ਲਿਆ, ਆ ਗਏ ਜੀ ਮਹਿਮਾਨ ਅਤੇ ਆਈਏ ਜੀ ਮੇਰੀ ਛੋਟੀ ਨਾਲ ਅਤੇ ਉਹਨਾਂ ਨੂੰ ਚਾਹ ਦਿੰਦੇ ਹਾਂ। ਬੱਚੇ ਉਹਦੇ ਟੁੱਟ ਗਏ ਨੇ ਸਕੂਲ, ਕੱਲ੍ਹ ਹੀ ਆਈਏ ਅਤੇ ਆ ਉਹਨਾਂ ਨੂੰ ਚਾਹ ਦੇ ਕੇ ਆਉਂਦੀ ਹਾਂ ਉਹਨੂੰ। ਬਿਸਮਿਲ੍ਲਾ ਰਹਿਮਾਨ ਰਹੀਮ। ਹਾਂਜੀ ਜੀ, ਇਹ ਮੰਮਾ ਦੇ ਪਾਪਾ ਗਏ ਸੀ ਬਾਜ਼ਾਰ ਅਤੇ ਆਉਂਦੇ ਹੋਏ ਕੀ ਲੈ ਕੇ ਆਏ, ਹੁਣ ਅਸੀਂ ਚੈੱਕ ਕਰਦੇ ਹਾਂ ਸਾਡੇ ਵਾਸਤੇ ਕਿਹੜੀ ਚੀਜ਼ ਲੈ ਕੇ ਆਏ ਨੇ। ਹਾਂਜੀ, ਜਿਸ ਦਿਨ ਦੇ ਆਏ, ਅੱਗੇ ਬਾਈ ਕਹਿੰਦੇ ਜਿਸ ਦਿਨ ਦਾ ਮੈਂ ਆਇਆ ਮੈਂ ਘਰੋਂ ਬਾਹਰ ਨਹੀਂ ਨਿਕਲਿਆ ਤਾਂ ਤੁਸੀਂ ਆਸਫ ਨੂੰ ਖਲੋਣ ਨਹੀਂ ਦਿੱਤਾ। ਮੈਂ ਕਿਹਾ ਸਪੀਟਾਂ ਲਵਾਉਣੀਆਂ ਚਾਹੀਦੀਆਂ, ਕਦੀ ਕਦੀ ਬੰਦਾ ਹੱਥ ਆਵੇ ਨਾ, ਬੰਦੇ ਨੂੰ ਪਤਾ ਤਾਂ ਚੱਲੇ ਵੀ ਘਰ ਸੌਖਾ ਕੇ ਬਾਹਰ ਕਬੀਰ ਨੇ ਛਾਬੀ ਹੱਥ 'ਚ ਫੜੀ ਹੈ ਅਤੇ ਉਹਨੂੰ ਉਹਨੂੰ ਟੈਨਸ਼ਨ ਇਹ ਹੈ ਨਾ, ਛਾਬੀ ਫੜੀ ਹੈ ਵੀ ਰੋਟੀ ਵੀ ਖਾਣੀ, ਨਾਲ ਦੇਖਣਾ ਵੀ ਕਿਹੜੀ ਚੀਜ਼ ਆਈ ਹੈ ਕਿਹੜੀ ਰਹਿ ਗਈ। ਮੈਨੂੰ ਪਕੜਾਓ ਤੁਸੀਂ, ਰੋਟੀ ਖਾਣ ਦਾ ਤਰੀਕਾ ਦੇਖੋ ਹੈ ਨਾ। ਮੰਜੀ ਵਾਸਤੇ ਮੰਜੀ ਨੂੰ ਉਹ ਜਿਹੜੇ ਚਗਾਠ ਨੂੰ ਮਾਰਨਾ, ਕਿਉਂ ਨਹੀਂ ਮਹਿੰਗਾ ਕਿੱਥੋਂ ਪੈ ਗਿਆ? ਇਹ ਆਪਣੇ ਇਧਰੋਂ ਗੇਟ ਨੂੰ ਜਿੱਥੋਂ ਲਿਥਾ ਹੋਏ, ਜਿੱਥੋਂ ਚਗਾਠਾਂ ਲਿਥਾ ਉਥੋਂ ਵੱਜ ਜਾਏਗਾ, ਮਹਿੰਗਾ ਨਹੀਂ ਇਹ, ਸਸਤਾ ਹੀ। ਚਲੋ ਤੂੰ ਇਹ ਕੀ ਕਰਨੀ ਹੈ? ਖਜੂਰਾਂ ਲਿਆਂਦੀਆਂ ਮਹਿਮਾਂ ਵਾਸਤੇ ਵੀ, ਜ਼ੁਕਾਮ ਵਗੈਰਾ ਲੱਗੇ ਆ ਤੇ ਕਬੀਰ ਨੂੰ ਜਿਹੜਾ ਉਹ ਦਰਦ ਹੁੰਦੀ ਹੈ ਨਾ ਮੇਦੇ ਤੇ, ਉਹ ਫੱਕੀ ਲੈ ਕੇ ਆਇਆ ਕਬੀਰ ਵਾਸਤੇ। ਇਹ ਹੁੰਦਾ ਨਾ ਕੋਈ ਖਾਣੇ ਵਗੈਰਾ ਦਾ ਕੋਈ ਮਸਲਾ ਹੋ ਜਾਵੇ ਸਹੀ ਹਜ਼ਮ ਹੋ ਜਾਂਦਾ। ਇਹ ਕਬੀਰ ਵਾਸਤੇ ਲੈ ਕੇ ਆ ਵੀ ਖਾਣੇ ਤੋਂ ਬਾਅਦ ਥੋੜ੍ਹੀ ਖਾ ਲਿਆ ਕਰੇਗਾ। ਆਉਂਦੇ ਨੇ ਬੜੀ ਚੰਗੀ ਹੁੰਦੀ ਹੈ, ਨਹੀਂ ਅੱਛੇ ਨੇ ਵੈਸੇ, ਭਾਵੇਂ ਆਪ ਘਰ ਪਕਾ ਲਓ ਤੇ ਭਾਵੇਂ ਮਹਿਮਾਨ ਆਉਂਦੇ। ਨਹੀਂ ਅੱਛੇ ਚਾਵਲ ਨੇ ਨਾ, ਜਿਹੜਾ ਉਹਨਾਂ ਦਾ ਅੱਛਾ ਟੋਟਾ ਹੁੰਦਾ ਉਹ ਏ, ਇਹ ਪਕਾਏ ਆ ਮਤਲਬ ਕਿ ਲੰਬੇ ਹੋ ਜਾਂਦੇ ਨੇ ਵੀ। ਮੂਲੀਆਂ ਨੇ, ਹਾਂ 2 ਕਿਲੋ ਮੂਲੀਆਂ ਲਿਆਂਦੀਆਂ ਮੈਂ, ਸੁਬਹ ਮੂਲੀਆਂ ਵਾਲੇ ਜਿਹੜਾ ਨਾ ਪਰਾਠੇ ਬਣਾਵਾਂ। ਹਾਂਜੀ, ਤੇ ਇਹ 4 ਪਈ ਜਿਹੜੀ ਮੈਂ ਕਿ ਵੈਲਡ ਉਖੜੀ ਸੀ, ਉਹ ਵੈਲਡ ਕਰਾਈ ਹੈ, ਤੇ ਉਹਦੇ ਬਾਣ ਛਾਣ ਜਿਹੜੀ ਬੱਚਾ ਉਹ ਧੋ ਲਈ ਹੈ, ਤੇ ਸੁਬਹ ਚਗਾੜ ਤੇ ਮਾਰ ਕੇ ਤੇ ਆਉਣ ਲਾਂਗੇ। ਆ ਪੇਂਟ ਮਾਰਾਂਗੇ ਨਾ, ਪੇਂਟ ਮਾਰ ਕੇ ਕੋਈ ਨਵੀਂ ਹੋ ਜਾਏਗੀ ਫਿਰ। ਹਾਂ, ਅੱਛੇ ਬੈਠੇ ਜਿਹੜੇ ਹੁੰਦੇ ਨੇ ਉਹ ਸਾਈਕਲੀਆਂ ਵਿੱਚ ਤੇ ਨਹੀਂ ਮਾਰਦੇ ਨੇ, ਕਿਸੇ ਦਾ ਗੇਟ ਵੀ ਉਸ ਤਰ੍ਹਾਂ ਦਾ ਨਹੀਂ ਜਿਹੜਾ ਸਾਡਾ ਗੇਟ ਭੈੜਾ ਹੋਇਆ।
ਕਿੰਨੇ ਕੀਤੇ ਆ? ਕਬੀਰ ਸੈਨ ਨੇ ਖਾਣਾ ਪਾਣੀ ਵੀ ਨਾਲ ਹੁੰਦਾ ਇਸ ਵਾਸਤੇ ਹੁਣ ਸ਼ਾਮ ਦਾ ਕਰ ਲੈਂਦੇ ਹਾਂ। ਮਹਿਮਾ ਦੇ ਪਾਪਾ ਇਦਾਰ ਹੁੰਦੇ ਆ, ਕਬੀਰ ਪਾਪਾ ਆਪਣੇ ਚ ਪਾ ਲਿਆ, ਫਿਰ ਮੈਂ ਚਾਹ ਬਣਾਵਾਂ, ਮਹਿਮਾਨਾਂ ਨੂੰ ਵੀ ਦੇ ਲਓ ਤੇ ਆਪ ਹੀ ਪੀ ਲਓ। ਹਵਾ ਤੇ ਨਿਕਲ ਗਈ ਹੈ ਨਾ, ਤੇ ਹੁਣ ਚਾਵਲ ਬਣਾਉਣੇ। ਚਲੋ ਜੀ, ਚਾਵਲ ਬੇਗਮ ਸਾਹਿਬਾ ਜੀ ਸਾਫ ਸੁਥਰੇ ਕਰਕੇ ਧੋਣ ਲੱਗੀ ਹੈ। ਉਹ ਵੀ ਅੱਛੇ ਬਣਦੇ ਨੇ, ਦੁਕਾਨਦਾਰ ਤੇ ਬੜੀਆਂ ਤਸੱਲੀਆਂ ਦੇ ਰਿਹਾ ਤੇ ਇਹ ਤੇ ਬਿਲਕੁਲ ਇੱਕ ਨੰਬਰ ਚਾਵਲ ਸੀ ਨਾ ਪੁਰਾਣੇ। ਉਹ ਤੇ ਫਿਰ ਲੱਖ ਹੁੰਦਾ ਨਾ ਸਾਡਾ। ਫਿਰ ਅੱਜ ਬਣਾਉਂਦੇ ਹਾਂ ਚਾਵਲ ਤੇ ਸਫੈਦ ਚਨੇ ਵਿੱਚ ਜਿਹੜਾ ਨਾ ਉਹ ਪਾਵਾਂਗੇ, ਉਹ ਕੁੱਕਰ ਸਪੈਸ਼ਲ ਹੈ। ਚਨੇ ਤੇ ਸਾਰੇ ਖਾ ਲੈਂਦੇ ਨਾ, ਬੱਚੇ ਬੱਚੇ ਵੀ ਤੇ ਵੱਡੇ ਵੀ। ਹਾਂਜੀ, ਇਹ ਜਿਹੜਾ ਸਾਡਾ ਛੋਟਾ ਬੇਟਾ ਨਾ ਕਬੀਰ, ਉਹਨੇ ਆਲੂ ਖਾਣੇ ਹੁੰਦੇ ਨੇ ਤੇ ਉਹਦੇ ਵਾਸਤੇ ਦੋ ਆਲੂ ਕੱਟੇ ਨੇ, ਕਿਉਂਕਿ ਜ਼ਿਆਦਾ ਨਹੀਂ। ਬਾਕੀ ਜਿਹੜੇ ਨਾ ਸਫੈਦ ਚਨੇ ਪ੍ਰੈਸ਼ਰ ਕੁੱਕਰ ਦੇ ਵਿੱਚ ਰੱਖੇ ਨੇ ਉਬਲਣ ਵਾਸਤੇ, ਵੀ ਉਬਲ ਜਾਣਗੇ। ਅਤੇ ਬਾਕੀ ਆ ਬੇਗਮ ਸਾਹਿਬਾਂ ਨੇ ਜੀ ਮਾਸ਼ਾਅੱਲਾ ਜੀ ਟਮਾਟਰ ਮਿਰਚਾਂ ਪਿਆਜ਼ ਸਾਰੀਆਂ ਚੀਜ਼ਾਂ ਕੱਟ ਕੇ ਰੱਖ ਲਈਆਂ ਨੇ। ਕਿਆ ਹੀ ਬਾਤ ਹੈ ਜੀ, ਕੋਈ ਨਾ ਬੇਗਮ ਹੋਵੇ ਤਾਂ ਐਵੇਂ ਦੀ ਹੋਵੇ ਜਿਹੜੇ ਸਾਰੇ ਕੰਮ ਐਵੇਂ ਸਪੀਡੋ ਸਪੀਡ ਕਰਦੀ ਰਹੇ। ਅੱਲਾਹ ਤਾਲਾ ਖੁਸ਼ ਰੱਖੇ ਜੀ। ਗੱਲ ਇੰਨੀ ਇੰਨੀ ਹਵਾ ਚੱਲਦੀ ਵੀ ਪ੍ਰੈਸ਼ਰ ਕੁੱਕਰ ਦੀ ਐ ਵੇਖ ਉੱਤੇ ਕਿਵੇਂ ਹੈ, ਉਹ ਗੈਸ ਦੀ ਵਜ੍ਹਾ ਤੋਂ ਨਾ। ਚਲੋ ਹਾਂਜੀ, ਭੁੱਖ ਲੱਗ ਗਈ। ਦਿਲ ਕਰ ਪਿਆ ਮਾਲਟੇ ਖਾਣੇ ਨੂੰ। ਅਸੀਂ ਤੇ ਰੱਜੇ ਪਏ, ਅਸੀਂ ਤੁਹਾਨੂੰ ਦੇਖ ਕੇ ਰੱਜ ਗਏ। ਕੋਈ ਨੀ, ਹਜੇ ਮਹਿਮਾਨਾਂ ਨੇ ਆ ਜਾਣਾ, ਹਜੇ ਸਾਡਾ ਕੰਮ ਸਾਰਾ ਪਿਆ। ਹੁਣ ਮੱਖਣ ਲਾਉਣ ਲੱਗੇ ਵੀ ਕੰਮ ਸਪੀਡੋ ਸਪੀਡ, ਮੱਖਣ ਲਾ ਲਾ ਥੋੜਾ ਜਿਹਾ। ਮੈਂ ਇੰਨਾ ਨਹੀਂ ਖਾਣਾ, ਮੇਰੇ ਕੋਲ ਇੰਨਾ ਟਾਈਮ ਖਾਣੇ ਦਾ ਟਾਈਮ ਨਹੀਂ, ਮੈਨੂੰ ਥੋੜ੍ਹਾ ਜਿਹਾ ਦਿਓ। ਮਗਰਬ ਦੀ ਆਸਾਨ ਹੋਣ ਲੱਗ ਪਈ ਤੇ ਆਪੇ। ਹਾਂਜੀ, ਮੇਰੇ ਹੀ ਸੇਕ ਹੀ ਆਇਆ, ਆਪ ਹੀ ਤਿੰਨ ਲੈ ਜੀ। ਨਹੀਂ ਮੈਂ ਨਹੀਂ ਲੈਂਦੀ, ਮੇਰਾ ਤਾਂ ਅੱਗੇ ਵੀ ਇੰਨਾ ਟਾਈਮ ਕੋਈ ਨਹੀਂ। ਮਗਰਬ ਦੀ ਆਸਾਨ ਹੋਣ ਲੱਗ ਪਈ ਤੇ ਰੋਟੀ ਕਿਸ ਤਰ੍ਹਾਂ ਪੱਕਣੀ। ਮਾਸ਼ਾਅੱਲਾ
ਮਾਸ਼ਾਅੱਲਾ ਜੀ ਬੇਗਮ ਸਾਹਿਬਾਂ ਨੇ ਚਾਵਲ ਧੁਲਾਈ ਕਰ ਲਏ ਨੇ ਅਤੇ ਇੱਥੇ ਰੱਖ ਦਿੱਤੇ ਨੇ। ਥੋੜ੍ਹੀ ਦੇਰ ਪਾਣੀ ਦੇ ਵਿੱਚ ਭਿੱਜੇ ਰਹਿਣਗੇ। ਇੱਧਰ ਚਨੇ ਵੀ ਉਬਲ ਰਹੇ ਨੇ, ਇਹ ਵੀ ਬਿਲਕੁਲ ਨੇੜੇ ਲੱਗ ਗਿਆ ਕੰਮ, ਚਾਵਲ ਵੀ ਹੋ ਗਏ। ਅਤੇ ਹੁਣ ਬੇਗਮ ਸਾਹਿਬਾ ਜਿਹੜੀ ਉਹ ਜੀ ਅੱਜ ਬੇਗਮ ਸਾਹਿਬ ਨੇ ਬਾਲਟੀ ਘੀ ਵਾਲੀ ਖਾਲੀ ਕਰ ਲਈ ਹੈ ਅਤੇ ਹੁਣ ਨਵਾਂ ਨਹੀਂ ਬਸ ਕਰ ਲਓ ਨਾ, ਕੱਟਣਾ ਇੰਨਾ ਜਿੰਨਾ ਕੁ ਕੱਟਿਆ ਉਹਨੇ 'ਚ ਵੀ ਫਿਰ ਨਿਕਲ ਜਾਣਾ ਸਰ। ਮਹਿਮਾ ਬੇਟੀ ਵੀ ਆ ਗਈ ਹੈ, ਮਹਿਮਾ ਕਿੱਥੇ ਗਈ ਸੀ ਹੈਂ? ਤੇ ਸਟਾਲਰ ਆਪਣਾ ਲੈ ਸਿੱਧਾ ਕਰਕੇ ਲਵੋ ਨਾ, ਉੱਥੇ ਸਰਦੀ ਹੈ। ਅੱਛਾ ਨਹੀਂ ਹੈ ਜੀ, ਨਹੀਂ ਮੈਂ ਚੈੱਕ ਕਰਕੇ ਦੱਸਣਾ ਫਿਰ। ਚਲੋ ਘਿਓ ਪਾ ਲਓ ਅਤੇ ਬਾਕੀ ਜਿਹੜੀਆਂ ਚੀਜ਼ਾਂ ਨਾ ਫਿਰ ਬਾਕੀ ਜਿਸ ਤਰ੍ਹਾਂ ਕੋਈ ਬਣਾਵਾਂਗੇ ਕੋਈ ਚੀਜ਼ ਆਪਣੇ ਦੇਖਣ ਵਾਲੇ ਭੈਣ ਭਰਾਵਾਂ ਨਾਲ ਸ਼ੇਅਰ ਕਰ ਲਵਾਂਗੇ।